ਅਸਲਾਮ ਵਾਲੇਕੁਮ ਜੀ, ਦਾਨਿਸ਼ ਐਗਰੀਕਲਚਰ 'ਚ ਖੁਸ਼ ਆਮਦੀਦ। ਕਣਕ ਮੰਡੀ ਦੇ ਵਿੱਚ ਇੱਕ ਦਫ਼ਾ ਫਿਰ ਰੌਣਕਾਂ ਲਾ ਰਹੀ ਆ। ਗੱਟੂ ਪਏ ਹੋਏ ਕਣਕ ਦੇ, ਇੱਧਰ ਪਏ ਹੋਏ ਆ, ਆਹ ਵੀ ਕਣਕ ਦੇ ਪਏ ਹੋਏ ਆ, ਠੀਕ ਹੋ ਗਿਆ ਜੀ। ਅਤੇ ਵੱਡੀ ਤਬਦੀਲੀ ਕਣਕ 'ਚ ਆਉਣ ਵਾਲੀ ਹੈ ਇਨਸ਼ਾਅੱਲਾ। ਆਹ ਚੈੱਕ ਕਰੋ ਜ਼ਰਾ, ਠੀਕ ਹੋ ਗਿਆ ਜੀ। ਉਹਦੀ ਵਜ੍ਹਾ ਇਹ ਆ, ਆੜ੍ਹਤੀ ਲੈ ਕੇ ਖੁਦ ਸਟਾਕ ਕਰਦੇ ਪਏ ਆ। ਆਹ ਵੇਖੋ ਜੀ, ਇਸ ਲਗੜਾਣਾ ਕਮਿਸ਼ਨ ਸ਼ਾਪ 'ਤੇ ਵੀ ਆਹ ਪਈ ਹੋਈ ਆ, ਇੱਧਰ ਆ ਆਈ ਐਨ ਟਰੇਡਰਸ 'ਤੇ ਵੀ ਆਹ ਪਈ ਹੋਈ ਆ, ਅਤੇ ਉੱਧਰ ਅੰਦਰ ਵੀ ਉਹਨਾਂ ਨੇ ਲਾਈਆਂ ਹੋਈਆਂ। ਅਤੇ ਇਹਦੀ ਵਜ੍ਹਾ ਇਹ ਆ ਕਿ 10ਵੇਂ ਮਹੀਨੇ ਤੁਹਾਨੂੰ ਪਤਾ ਵਾ ਕਿ ਕਣਕ ਦੀ ਦੁਬਾਰਾ ਕਾਸ਼ਤ ਸ਼ੁਰੂ ਹੋ ਜਾਂਦੀ ਆ, ਅਤੇ 10ਵੇਂ ਮਹੀਨੇ ਇਨਸ਼ਾਅੱਲਾ ਰੇਟ ਜਿਹੜਾ ਵਾ ਮਜ਼ੀਦ ਬਿਹਤਰ ਹੋਣ ਦੇ ਚਾਂਸਿਸ ਆ। ਅਤੇ ਆੜ੍ਹਤੀਆਂ ਨੇ ਲੈ ਕੇ ਖੁਦ ਸਟਾਕ ਕਰਨਾ ਸ਼ੁਰੂ ਕਰਤੀ ਆ। 2900 ਅਤੇ 10 ਰੁਪਏ ਆ ਵਿਕੀ ਆ ਕਣਕ ਅੱਜ, ਆਹ ਵੀ 2900-10 ਰੁਪਏ ਵਿਕੀ ਆ, ਇਹ ਵੀ 2900-10 ਰੁਪਏ ਵਿਕੀ ਆ, ਠੀਕ ਹੋ ਗਿਆ ਜੀ। ਅਤੇ ਇਹ ਜ਼ਰਾ ਥੋੜ੍ਹੀ ਜਿਹੀ ਹਲਕੀ ਸੀਗੀ, ਕੱਲ੍ਹ ਤਕਰੀਬਨ 3020 ਰੁਪਏ ਤੱਕ ਵਿਕੀ ਸੀ, ਹੁਣ ਤਕਰੀਬਨ ਜਿੱਦਾਂ ਤੁਹਾਨੂੰ ਅੱਗੇ ਦੱਸਿਆ ਸੀ ਕਿ ਇੱਕ ਮਹੀਨਾ ਤਕਰੀਬਨ ਮੰਡੀ 'ਚ ਰੇਟ ਇਹੀ ਚੱਲੇਗਾ 3100-3200-3200 ਰੁਪਏ। ਅਤੇ ਇਨਸ਼ਾਅੱਲਾ 1 ਤੋਂ 1.5 ਮਹੀਨੇ ਤੋਂ ਬਾਅਦ ਜਿਹੜਾ ਵਾ ਉਹ ਜਿਹੜੀ ਆ ਰੇਟ ਵਧਣਾ ਸ਼ੁਰੂ ਹੋਏਗਾ। ਘਰ ਵਾਸਤੇ ਲਈ ਆ, ਅਤੇ ਕੀ ਰੇਟ ਮਿਲੀ ਆ? ਅਤੇ ਕੋਈ ਕਮਿਸ਼ਨ ਕਮਿਸ਼ਨ ਦਾ ਨਹੀਂ ਲਿਆ? ਸਹੀ ਹੋ ਗਿਆ। ਅੱਛਾ, ਵੇਚਣ ਵਾਲੇ ਕੋਲ ਆ, ਠੀਕ ਹੋ ਗਿਆ। ਚਾਚਾ ਨਾਥ ਜੀ, ਗੰਦਨ ਦਾ ਕਮਿਸ਼ਨ ਕੀ ਚੱਲਦਾ ਪਿਆ? ਓ ਭਾਈ, ਹਰ ਆੜਤ ਦਾ ਮੁਖਤਲਿਫ ਰੇਟ ਆ, ਠੀਕ ਹੋ ਗਿਆ ਜੀ। ਇਨਸ਼ਾਅੱਲਾ ਬਾਕੀ ਤੁਹਾਡੇ ਇਲਾਕੇ 'ਚ ਕੀ ਰੇਟ ਆ ਸਾਨੂੰ ਕਮੈਂਟਸ 'ਚ ਜ਼ਰੂਰ ਦੱਸਿਓ। ਇਨਸ਼ਾਅੱਲਾ ਇੱਕ ਨਵੀਂ ਵੀਡੀਓ ਦੇ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਅੱਲਾ ਹਾਫਿਜ਼।